ਅਗਰ ਤੁਹਾਡੀ ਮਸ਼ੀਨ 'ਚ ਵੀ ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। अस्सलाम वालेकुम ਦੋਸਤੋ, ਉਮੀਦ ਕਰਦਾ ਖੈਰਿਅਤ ਨਾਲ ਤੁਸੀਂ। ਅੱਜ ਦੀ ਇਹ ਵੀਡੀਓ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਗੜਗੜ ਦੀ ਆਵਾਜ਼ ਆਉਣੀ ਜਿਸ ਤਰ੍ਹਾਂ ਹੈਲੀਕਾਪਟਰ ਚੱਲ ਰਿਹਾ ਹੁੰਦਾ। ਆ ਸੁਣੋ ਜ਼ਰਾ। ਜਦੋਂ ਪਾਣੀ ਪਾਉਂਦੇ ਆ, ਕੱਪੜੇ ਪਾਉਂਦੇ, ਕੱਪੜਿਆਂ ਦੇ ਲੋੜ ਨਾਲ ਜਾਂ ਤਾਂ ਇੱਕੋ ਸਾਈਡ 'ਤੇ ਜਾਂ ਦੋਨਾਂ ਸਾਈਡਾਂ 'ਤੇ ਆਵਾਜ਼ ਆਉਂਦੀ ਹੁੰਦੀ। ਉਹਦੀ ਕੀ ਵਜ੍ਹਾ ਅਤੇ ਉਹ ਆਸਾਨ ਤਰੀਕਾ ਤੁਹਾਨੂੰ ਦੱਸਦੇ ਹਾਂ। ਉਹਦਾ ਕੀ ਹੱਲ ਆ। ਘਰ ਵੀ ਤੁਸੀਂ ਇਸ ਨੂੰ ਰਿਪੇਅਰ ਕਰ ਸਕਦੇ ਹੋ। ਸਭ ਤੋਂ ਪਹਿਲੇ ਤਾਂ ਵਾਸ਼ਿੰਗ ਮਸ਼ੀਨ ਨੂੰ ਤੁਸੀਂ ਫਰਸ਼ 'ਤੇ ਲੰਮੇ ਪਾ ਲੈਣਾ। ਇਹਦੇ ਸਾਈਡਾਂ 'ਤੇ ਸਕਰਿਊ ਲੱਗੇ ਹੋਏ ਆ ਜਿਹੜੇ ਬਾਡੀ ਨੂੰ ਦੋਵਾਂ ਹਿੱਸੇ ਤਕਸੀਮ ਕਰਦੇ। ਉਹ ਸਕਰਿਊ ਖੋਲ੍ਹ ਲੈਣੇ ਆ। ਸਕਰਿਊ ਖੋਲ੍ਹਣ ਤੋਂ ਬਾਅਦ ਇਹਦੇ ਅੰਦਰ ਇੱਕ ਗੇਅਰ ਬਾਕਸ ਆ ਜਿਹੜਾ ਇਸ ਨੂੰ ਚਲਾਉਂਦਾ ਵਾ। ਫੁੱਲ ਦੇ ਅੰਦਰ ਜਿਹੜਾ ਆਪਣਾ ਮਕੈਨੀਕਲ ਹਿੱਸਾ ਉਹ ਕਨਵਰਟ ਕਰਦਾ ਇਸ ਚੀਜ਼ ਨੂੰ। ਉਹਦੇ ਅੰਦਰ ਛੋਟੀਆਂ ਛੋਟੀਆਂ ਗਰਾਰੀਆਂ ਲੱਗੀਆਂ ਹੁੰਦੀਆਂ ਵਾ। ਜਦੋਂ ਉਹਦੇ ਅੰਦਰ ਸੀਲ ਦੀ ਵਜ੍ਹਾ ਤੋਂ ਉੱਪਰੋਂ ਪਾਣੀ ਜਾਂਦਾ ਨਾ, ਉਦੋਂ ਇਹ ਗੇਅਰ ਬਾਕਸ ਖਰਾਬ ਹੋ ਜਾਂਦਾ। ਉਹਨੂੰ ਖੋਲ੍ਹਦਿਆਂ ਦੇਖੋ ਨਾ, ਨੀਚੇ ਮੋਟਰ ਵਾਲੇ ਟੱਬ 'ਚ ਕਿਸ ਤਰ੍ਹਾਂ ਪਾਣੀ ਆ ਅਤੇ ਉੱਲੀ ਲੱਗੀ ਅਤੇ ਗੰਦ। ਇਹ ਸਾਰਾ ਇਸ ਗੇਅਰ ਦੀ ਵਜ੍ਹਾ ਤੋਂ ਗਿਆ। ਗੇਅਰ ਦੇ ਸੀਲ ਲੀਕ ਹੋਣ ਦਾ ਕਰਕੇ ਨਾ ਥੱਲੇ ਪਾਣੀ ਜਾਂਦਾ ਰਹਿੰਦਾ ਸਸਤਾ। ਇਹ ਹੁਣ ਗੇਅਰ ਬਾਕਸ ਚੇਂਜ ਕਰਾਂਗੇ। ਕਿਸ ਤਰ੍ਹਾਂ ਚੇਂਜ ਹੁੰਦਾ, ਕੀ ਤਰੀਕੇਕਾਰ ਆ। ਚੇਂਜ ਕਰਨ ਤੋਂ ਬਾਅਦ ਦੇਖਦੇ ਹਾਂ ਇਹਦਾ ਫਾਲਟ ਉਹ ਦੂਰ ਹੋ ਗਿਆ ਕਿ ਨਹੀਂ ਹੋਇਆ। ਠੀਕ ਆ, ਗੇਅਰ ਬਾਕਸ ਖੋਲ੍ਹ ਲਿਆ ਬਾਹਰ। 4 ਸਕਰੂ ਲੱਗੇ ਹੁੰਦੇ ਇਹਨੂੰ। ਰਿਪੇਅਰਿੰਗ ਇਹਦੀ ਹੁੰਦੀ ਆ। ਰਿਪੇਅਰਿੰਗ ਵਾਲੀ ਵੀਡੀਓ ਵੀ ਅਪਲੋਡ ਕਰਨੀ ਕਿਉਂਕਿ ਉਹ ਰਿਪੇਅਰਿੰਗ ਵਾਸਤੇ ਬਣਾ ਰਹੇ। ਰਿਪੇਅਰਿੰਗ ਵਾਲੀ ਵੀਡੀਓ ਵੀ ਅਪਲੋਡ ਕਰਾਂਗੇ ਕਿ ਇਹਦੀ ਰਿਪੇਅਰਿੰਗ ਕਿਸ ਤਰ੍ਹਾਂ ਗੇਅਰ ਬਾਕਸ ਦੀ ਹੁੰਦੀ ਆ, ਕਿਹੜੀ ਚੀਜ਼ ਆ। ਫਿਲਹਾਲ ਇਹ ਨਵਾਂ ਲਾ ਰਹੇ ਹਾਂ। 4 ਸਕਰੂ ਜੇ ਅਗਰ ਜ਼ੰਗ ਲੱਗ ਗਿਆ ਠੀਕ ਹੈ, ਨਵੇਂ ਸਕਰੂ ਲਗਾ ਕੇ ਇਹਨੂੰ ਟਾਈਟ ਕਰ ਦਿੰਦੇ ਹਾਂ। ਇਹ ਕੋਸ਼ਿਸ਼ ਕਰਨੀ ਕਿ ਇਹ ਸੇਮ ਟੂ ਸੇਮ ਹੋਵੇ। ਛੋਟੇ ਵੱਡੇ ਵੀ ਹੁੰਦੇ ਆ, ਸ਼ਾਵਟ ਲੰਬੀ ਛੋਟੀ ਵੀ ਹੁੰਦੀ ਆ। ਸੇਮ ਟੂ ਸੇਮ ਲਗਾਉਣਾ ਇਹਦੇ ਅੰਦਰ ਤਾਂ ਕਿ ਤੁਹਾਡਾ ਜਿਹੜਾ ਫੁੱਲ ਵਾ ਉਹ ਬਰਾਬਰ ਬੈਠ ਕੇ ਚੱਲੇ, ਨਹੀਂ ਤਾਂ ਅਪ ਡਾਊਨ ਹੋ ਕੇ ਚੱਲੇਗਾ। ਕੱਪੜੇ ਫਸਣਗੇ ਮਸ਼ੀਨ ਦੇ ਵਿੱਚ। ਇਹ ਫੁੱਲ ਨੂੰ ਫਿਰ ਗੇਲਾ ਟਾਈਟ ਕਰਤਾ ਵਾ। ਵੀਡੀਓ ਅੱਛੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫਾਲੋ ਕਰ ਲਿਓ। ਮਜ਼ੀਦ ਇਸ ਤਰ੍ਹਾਂ ਦੀ ਵੀਡੀਓ ਅਪਲੋਡ ਕਰਦੇ ਰਹਾਂਗੇ। ਆਹ ਜਿਹੜਾ ਵਾਸ਼ਿੰਗ ਮਸ਼ੀਨ ਦੇ 2 ਪਾਈਪ ਹੈ, ਇੱਕ ਵਾ ਓਵਰਫਲੋ ਦਾ, ਜਿਹੜਾ ਜਦੋਂ ਪਾਣੀ ਉਛਲ ਕੇ ਬਾਹਰ ਆਉਂਦਾ ਓਵਰਫਲੋ ਦਾ, ਉਹ ਮੋਟਰ ਦੀ ਬਜਾਏ ਜਾਂ ਸਾਈਡ 'ਤੇ ਟੱਬ 'ਚ ਜਾਵੇ ਅਤੇ ਉਹ ਨੀਚੇ ਜ਼ਮੀਨ 'ਚ ਸਿੱਧਾ ਚਲਾ ਜਾਂਦਾ ਪਾਈਪ ਦੇ ਕੋਲ ਜਾ ਕੇ। ਇਹਨੂੰ ਬੈਲਟ ਛੋਟੀ ਸਾਈਡ 'ਤੇ ਪਹਿਲੇ ਚਾੜਨਾ, ਛੋਟੀ ਪੁਲੀ 'ਤੇ ਫਿਰ ਵੱਡੀ ਪੁਲੀ 'ਤੇ ਬੈਲਟ ਚਾੜਨਾ। ਠੀਕ ਆ, ਇਹਨੂੰ ਚਾੜ ਕੇ ਅਤੇ ਇਹਨੂੰ ਹੁਣ ਟਾਈਟ ਕਰਕੇ ਅਤੇ ਚਲਾਉਂਦੇ ਹਾਂ। ਛੋਟੀ ਜਿਹੀ ਵੀਡੀਓ ਸੀ ਲੇਕਿਨ ਹੈ ਕੰਮ ਦੀ ਆ ਕਿਉਂਕਿ ਹਰ ਘਰ 'ਚ ਵਾਸ਼ਿੰਗ ਮਸ਼ੀਨ ਆ ਇਹ ਜ਼ਰੂਰੀ ਆ। ਬਾਕੀ ਇਨਸ਼ਾਅੱਲਾ ਇਸ ਤਰ੍ਹਾਂ ਦੀ ਵੀਡੀਓ ਅਪਲੋਡ ਫਿਰ ਕਰਦੇ ਰਹਾਂਗੇ। ਮਿਲਾਂਗੇ ਨੈਕਸਟ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫਾਲੋ ਕਰਿਓ। ਰੱਬ ਰਾਖਾ, ਅੱਲਾ ਖੈਰ ਰੱਖੇ।